बोलो कारमिन बोलो लाइटा तो चला ला कैमरे दियाँ पहले लोग कहते अबीरा असी वेखना फॉलो नहीं करता कैमरामैन रुक जाओ खोते आला सी एक शैला सी तीजा की रस चल आओ अच्छा अस्सलाम वालेकुम नाज़रीन मैं थोड़ी मेज़बान अबीरा खान फन टाइम विद अबीरा खान प्रोग्राम विच वेलकम हो गया नाज़रीन आज मैं फैसलाबाद दे विच मौजूद हाँ बुले शाह ओ नहीं बुलेवर्ड एक बहुत ही मशहूर इत्थे दा मॉल आ मैं उत्थे आई हाँ लोगों नाल गलबात करन आई हाँ तो मैं मज़े मज़े दे सवाल लैके आई हाँ चलो चलते हैं फैसलाबाद दियाँ वल अस्सलाम वालेकुम वालेकुम सलाम की हाल है थोड़े ठाक बाजी फाइन तुसी की करन दे इत्थे ਜੀ ਆਪਣੀ ਜ਼ਿੰਦਗੀ ਦਾ ਕੋਈ ਸੋਚਣ ਦਿਆ ਸੀ ਉੱਤੇ ਨੂੰ ਚੜ੍ਹਨਾ ਸੀ ਸੀੜੀਆਂ ਨੂੰ ਤਰੱਕੀ ਦਾ ਕੋਈ ਸੋਚਣ ਦਿਆ ਸੀਗਾ ਇਹ ਤੁਸੀਂ ਪੁੱਠਾ ਚੜੋਗੇ ਤੇ ਫਿਰ ਪੁੱਠਾ ਹੀ ਹੋਏਗਾ ਤੁਹਾਡੇ ਨਾਲ ਬਾਜੀ ਇੱਧਰ ਦੀ ਜਾਣਾ ਵਾ ਭਾਏ ਨੇ ਚੜਨ ਵਾਲੀਆਂ ਉਹ ਨੇ ਉਤਰਨ ਵਾਲੀਆਂ ਨੇ ਉਹ ਬਾਜੀ ਮੇਰੀ ਭੈਣ ਮੈਂ ਤਾਂ ਅੱਛਾ ਉਹ ਵਾ ਹਾਂਜੀ ਅੱਛਾ ਤੁਸੀਂ ਪਹਿਲੀ ਵਾਰੀ ਆਏ ਹੋ ਮੈਂ ਬਾਜੀ ਇਸ ਮਾਰਚ ਚ ਪਹਿਲੀ ਵਾਰੀ ਆਇਆ ਪਿੰਡੋਂ ਉੱਠ ਕੇ ਆਇਆ ਵਾ ਪਹਿਲੀ ਵਾਰੀ ਆ ਗਿਆ ਵਾ ਕਹਿੰਦੇ ਪੁੱਠੇ ਕੰਮ ਸ਼ੁਰੂ ਕਰਤੇ ਪੁੱਠੇ ਕੰਮ ਕੀ ਆਹੀ ਜਾਂਦੀਆਂ ਸੀੜੀਆਂ ਉੱਤੇ ਨੂੰ ਭਾਏ ਨੇ ਨੀਚੇ ਆਂਦੀਆਂ ਨੇ ਬਾਜੀ ਨੀਚੇ ਆ ਰਹੇ ਅੱਛਾ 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 ਐ ਵਾ ਹਾਂਜੀ ਸਾਈਡ ਤੋਂ ਹੋ ਕੋਈ ਠੁੱਡਾ ਨਾ ਮਾਰ ਦੇਵੇ ਤੁਹਾਨੂੰ ਤੇ ਜਾਣ ਤੋਂ ਪਹਿਲੇ ਮੇਰੇ ਸਵਾਲਾਂ ਦੇ ਜਵਾਬ ਦਿਓ ਹਾਂਜੀ ਤਿੰਨ ਖੋਤੇ ਨੇ ਖਲੋਤੇ ਸਾਹਮਣੇ ਸਮਝ ਲਓ ਸੱਚੀ ਮੁੱਚੀ ਨਹੀਂ ਖਲੋਤੇ ਵੇਖਣ ਲੱਗੇ ਚਾਰ ਖਲੋਤੇ ਆ ਜੀ ਤਿੰਨ ਇਹ ਮੇਰੇ ਸਵਾਲ ਵਾਲੇ ਖੋਤੇ ਨੇ ਤਿੰਨ ਖੋਤੇ ਖਲੋਤੇ ਨੇ ਦੱਸੋ ਇਹਨਾਂ ਵਿੱਚ ਸਮਝਦਾਰ ਕਿਹੜਾ ਹੈ ਤਿੰਨ ਖੋਤੇ ਆ ਤੇ ਸਮਝਦਾਰ ਕਿੰਝ ਪਤਾ ਚੱਲੇਗਾ ਇਹਨਾਂ ਵਿੱਚ ਸਮਝਦਾਰ ਕਿਹੜਾ मैंने दसो की शै वा शै दा नाम दसना वा तुसी काला घोड़ा सफेद सवारी एक जांदी है ते एक आंदी है सफेद घोड़ा वा सफेद घोड़ा नहीं काला घोड़ा वा हाँ जी काला घोड़ा सफेद सवारी ठीक है एक चढ़ती एक उतरती एक चढ़ती या एक उतर किरी शै वा मेरे ख्याल नाल ओ हैगा वा काला घोड़ा वा ते सफेद सफारी सवारी आ किसी ने चिट्टा सूट पाग उत्त ला दो भावे नहीं जी सोचो थोड़ा सफेद काला घोड़ा ते ਉੱਤੇ ਕਾਠੀ ਜਿਹੜੀ ਹੁੰਦੀ ਉਹ ਕਾਲੀ ਹੁੰਦੀ ਹੈ ਨਾ ਘੋੜਾ ਕਾਲਾ ਹੈ ਸਵਾਰੀ ਚਿੱਟੀ ਹੈ ਨਹੀਂ ਬਾਜੀ ਨਹੀਂ ਆਉਂਦਾ ਜਿਸ ਕੋ ਮੈਂ ਹਾਰ ਗਿਆ ਚਲੋ ਬਾਜੀ ਜੇ ਤੁਸੀਂ ਕਹਿੰਦੇ ਫਿਰ ਹਾਰ ਹੀ ਜਾਣੇ ਆ ਉਹ ਤੇ ਮੰਨਣੀ ਪੈਣੀ ਅਸੀਂ ਅਸੀਂ ਹਾਰਦੇ ਨਹੀਂ ਹੈਗੇ ਚਲੋ ਅੱਜ ਤੁਹਾਡੇ ਕੋ ਆਏ ਆ ਅਸੀਂ ਚੁੱਪ ਕਰਕੇ ਹੁਣ ਨਾ ਨੀਵੇਂ ਨੀਵੇਂ ਹੋ ਕੇ ਸੀੜੀਆਂ ਚੜ ਜਾਓ ਸਲੰਗ ਮਾਰ ਆਹੀ ਆਹੀ ਵਾਲੀਆਂ ਆਹ ਵਾਲੀਆਂ ਡਿੱਗ ਨਾ ਜਾਈਓ ਧਿਆਨ ਨਾਲ ਹੈ ਇੱਦਾਂ ਹੀ ਜਾਣਾ ਅਸਲਾਮ ਵਾਲੇਕੁਮ ਵਾਲੇਕੁਮ ਸਲਾਮ ਮੈਂ ਕਿਹਾ ਸੀ ਅੱਜ ਲੰਬੇ ਮੁੰਡੇ ਨਾ ਹੀ ਮਿਲਣ ਮੈਂ ਅੱਡੀ ਨਹੀਂ ਸੀ ਅੱਜ ਪਾਈ ਮੈਂ ਬਗੈਰ ਹੀਲ ਤੋਂ ਆਈ ਹਾਂ ਹੁਣ ਮੈਨੂੰ ਲੱਗਦਾ ਮੈਂ ਨਿੱਕੀ ਨਿੱਕੀ ਜਈ ਹਾਂ ਬੱਜੀ ਥੱਲੇ ਏਟ ਰੱਖ ਲਾ ਤੂੰ ਲੈ ਹੁਣ ਕਿ ਮੈਂ ਨਾਲ ਲੱਲ ਲਈ ਫਿਰ ਏਟਾਂ ਅੱਛਾ ਤੂੰ ਆਈ ਕਿੱਧਰ ਆ ਓਹੋ ਭਰਾਵਾ ਇਹ ਦੱਸੋ ਕਿ ਤੁਸੀਂ ਕਿੱਥੋਂ ਆਏ ਆ ਇੱਥੇ ਖਲੋਤੇ ਕੀ ਸੋਚਦੇ ਹੋ ਬਾਜੀ ਇੱਥੇ ਦੁਕਾਨ ਲੱਭਣ ਆਇਆ ਵਾਂ ਪਕੌੜੇ ਸਮੋਸਿਆਂ ਵਾਲੀ ਆਏ ਨਾ ਖਾ ਖੋਲ ਕੇ ਵੇਖੋ ਮੋਲ ਹੈ ਇੱਥੇ ਕੌਣ ਪਕੌੜੇ ਵੇਚਦਾ ਮੇਰੀ ਭੈਣ ਹੈ ਮੈਨੂੰ ਪਤਾ ਮੋਲ ਹੈ ਕੋਈ ਨਵਾਂ ਟ੍ਰੈਂਡ ਕਿੱਦੀ ਹੈ ਆਵਾਮ ਨੂੰ ਪਿੰਡ ਦਾ ਮੋਲ ਨਹੀਂ ਹੈ ਫੈਸਲਾਬਾਦ ਸ਼ਹਿਰ ਦਾ ਮੋਲ ਹੈ ਮੈਂ ਦੁਕਾਨ ਤੇ ਦੇਖ ਲਈ ਹੋਈ ਇੱਥੇ ਹੁਣ ਮੈਂ ਆਪਣਾ ਕੰਮ ਸ਼ੁਰੂ ਕਰਨਾ ਇੱਥੇ ਅੱਛਾ ਤੁਸੀਂ ਕੀ ਸੋਚਿਆ ਕਿਸ ਕਿਸਮ ਦੇ ਪਕੌੜੇ ਵੇਚੋਗੇ ਜੀ ਤੁਹਾਡਾ ਕੰਮ ਚੱਲੇਗਾ ਵੀ ਮੋਲ 'ਚ ਇਹ ਸ਼ਵਾਰਮੇ ਵਾਲੇ ਆ ਸ਼ਵਾਰਮੇ 'ਚ ਤੇ ਪਕੌੜੇ ਮੈਂ ਨਹੀਂ ਕਦੀ ਵੇਖੇ ਚਿਕਨ ਹੁੰਦਾ ਹੈ जवाब दो तीन खोते सामने खलोते होने वैसे खलोते बड़े ने लेकिन खोतिया की मैं गल की ਤਿੰਨ ਖੋਤੇ ਤੁਹਾਡੇ ਸਾਹਮਣੇ ਖਲੋਤੇ ਹੋਣ ਤੇ ਉਹਨਾਂ ਵਿੱਚੋਂ ਜ਼ਿਆਦਾ ਸਮਝਦਾਰ ਕਿਹੜਾ ਵਾ ਕਿੰਜ ਪਤਾ ਚੱਲੇਗਾ ਬਾਜੀ ਤਿੰਨ ਖੋਤੇ ਰਹਿ ਨਹੀਂ ਦੇ ਤੂੰ ਕਿਉਂ ਮੈਂ ਰਹਿਣ ਦਵਾਂ ਖੋਤੇ ਕੀ ਦੁਨੀਆ 'ਚ ਨਹੀਂ ਹੈਗੇ ਸਮਝਦਾ ਤੂੰ ਆਪ ਦੱਸ ਦੇ ਤੂੰ ਆਪ ਸਮਝਦਾਰ ਮੈਂ
ਤੇ ਬਹੁਤ ਸਮਝਦਾਰ ਆ ਮੈਂ ਤੁਹਾਡੀ ਸਮਝ ਚੈੱਕ ਕਰਨਾ ਚਾਹ ਰਹੀ ਆ ਤੂੰ ਪਕੌੜੇ ਨਾ ਪੁੱਛਣਾ ਮੇਰੇ ਕੋ ਸਵਾਲ ਮੈਂ ਪਕੌੜੇ ਮੈਂ ਕੀ ਦੁਕਾਨ ਪਾਣੀ ਆ ਨਾ ਰਲ ਕੇ ਤੁਸੀਂ ਖੋਤਿਆਂ ਦਾ ਦਾ ਕੀ ਮੈਨੂੰ ਉਹ ਦੱਸਾਂ ਤੈਨੂੰ ਮੈਨੂੰ ਮੇਰੇ ਸਵਾਲ ਹੁਣ ਮੈਂ ਤੁਹਾਡੇ ਕਿੱਥੋਂ ਦੱਸ ਦਵਾਂ ਮੈਂ ਪਕੌੜੇ ਸੁਣ ਲੈਣਾ ਹੁਣ ਤੁਸੀਂ ਖੋਤੇ ਸੁਣੋ ਮੇਰੇ ਤੇਰੇ ਖੋਤੇ ਕਿੰਨੇ ਖੋਤੇ ਤੇਰੇ ਤਿੰਨ ਮੇਰੇ ਨਹੀਂ ਆ ਮੇਰਾ ਸਵਾਲ ਇਹ ਆ ਤੇਰੇ ਸਵਾਲ ਉਹ ਹਾਰ ਗਿਆ ਮੈਂ ਹਾਰ ਨਹੀਂ ਆਇਆ ਜਵਾਬ ਲੋ ਤੁਸੀਂ ਹਾਰ ਗਏ ਇੱਕ ਹੋਰ ਸਵਾਲ ਕਾਲਾ ਘੋੜਾ ਚਿੱਟੀ ਸਵਾਰੀ ਇੱਕ ਲੱਥ ਦੀ ਦੂਸਰੀ ਚੜ੍ਹਦੀ ਉਹ ਕਿਹੜੀ ਸ਼ੈ ਵਾ ਕਾਲਾ ਘੋੜਾ ਚਿੱਟੀ ਸਵਾਰੀ ਇਹ ਬਾਜੀ ਤੂੰ ਕੱਲ੍ਹ ਨਹੀਂ ਆਈ ਨਹੀਂ ਮੈਂ ਵਿਹਲੀ ਹਾਂ ਲੋਰੋਂ ਆਈ ਹਾਂ ਮੈਂ ਲੋਰੋਂ ਕੀ ਕਰਨ ਆਈ ਹਾਂ ਸਵਾਲ ਕਰਨ ਆਈ ਹਾਂ ਹੋਰ ਕੀ ਕਰਨ ਆਈ ਹਾਂ ਫੈਸਲਾਬਾਦ ਆਈ ਹਾਂ ਨਾ ਹਾਂ ਫੈਸਲਾਬਾਦ ਆਈ ਹਾਂ ਹੋਸ਼ੀਅਰ ਹੈ ਹੋਸ਼ੀਅਰ ਮੇਰਾ ਆਪਣਾ ਸ਼ਹਿਰ ਆ ਮੇਰਾ ਵੀ ਆਪਣਾ ਵਾ ਆ ਤੇ ਜਵਾਬ ਦੱਸੋ ਨਾ ਮੈਂ ਹਾਰ ਗਿਆ ਬਾਜੀ ਕੁਝ ਹੋਰ ਪੁੱਛੋ ਕੁਛ ਕਹਿਣਾ ਚਾਹੁੰਦੇ ਹੋ ਪੈਗਾਮ ਦੇਣਾ ਚਾਹੁੰਦੇ ਹੋ ਤੈਨੂੰ ਮੈਨੂੰ ਨਹੀਂ ਆਵਾਮ ਨੂੰ ਆਵਾਮ ਨੂੰ ਕੀ ਦੇਣਾ ਆਵਾਮ ਆਪੋ ਸਮਝਦਾਰ ਹੈਗੀ ਹੈ ਚਲੋ ਵਧੀਆ ਹੋ ਗਿਆ ਛੱਡੋ ਨਾਜ਼ਰੀਨ ਕੁਛ ਨਹੀਂ ਆਉਂਦਾ ਇਸ ਬੰਦੇ ਨੂੰ ਨਾਜ਼ਰੀਨ ਹਲੇ ਤੱਕ ਤੇ ਮੈਨੂੰ ਕੋਈ ਇੱਥੇ ਸਮਝਦਾਰ ਨਹੀਂ ਮਿਲਿਆ ਮੇਰੇ ਸਾਹਮਣੇ ਇੱਕ ਭਾਈ ਬੈਠਾ ਵਿਚਾਰਾ ਆਪਣੇ ਗੁਨਾਹਾਂ ਦਾ ਬੋਝ ਲੈ ਕੇ ਬਿੱਲੀ ਤੇ ਵਜ਼ਨ ਪਾ ਕੇ ਬੈਠਾ ਉਹਨਾਂ ਗੱਲਬਾਤ ਕਰਦੀ ਕੀ ਮਸਲਾ ਹੈ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਬਾਜੀ ਕੀ ਹਾਲ ਨੇ ਤੁਹਾਡੇ ਹਾਲ ਤੁਹਾਡੇ ਸਾਹਮਣੇ ਹੀ ਆ ਪਰੇਸ਼ਾਨ ਠੀਕ ਹੈ ਹੋਰ ਕੀ ਕਰਨਾ ਕਰਾਉਣਾ ਪਰੇਸ਼ਾਨ ਬੈਠਾ ਹਾਲ ਤੁਹਾਨੂੰ ਦੀਨਾ ਚਾਹੀਦਾ ਨਜ਼ਰ ਆਉਣਾ ਚਾਹੀਦਾ ਹੁਣ ਕਿਉਂ ਦੇ ਆ ਤੁਸੀਂ ਹੌਸਲਾ ਰੱਖੋ ਹੌਸਲਾ ਕਿੰਨਾ ਕੁ ਰੱਖੀਏ ਵੀਰ ਹੋਇਆ ਕੀ ਆ 22 ਸਾਲ ਹੋ ਗਏ ਵਿਆਹ ਨਹੀਂ ਹੋਇਆ ਕੁੜੀ ਲੱਭਣ ਤੁਰਿਆ ਕਿਹੜਾ ਕੋਲ 150 ਸੀ ਉਹ ਵੀ ਖਾ ਬੈਠਾ ਵਾਪਸੀ ਦਾ ਕਿਰਾਇਆ ਵੀ ਹੈ ਨਹੀਂ ਮੈਂ ਤਾਂ ਘਰ ਕਿਹਾ ਹੋਇਆ ਵੀ ਸਬਜ਼ੀ ਵੱਧ ਪਕਾ ਲਿਓ ਪਿੰਡ ਦੇ ਸਾਰੇ ਮੇਰਾ ਇੰਤਜ਼ਾਰ ਕਰਦੇ ਚੂਨੇ ਨਾਲ ਵੈਲਕਮ ਲਿਖਿਆ ਤੰਬੂ ਕਰਾਤਾ ਚੜੇ ਪਏ ਆ ਲਾਈਟਾਂ ਲੱਗੀਆਂ ਮੈਂ ਕੁੜੀ ਨਹੀਂ ਭਰਾਵਾ ਸਾਲ ਹੈ ਲਾ ਸਾਲ ਹੈ ਹੌਸਲਾ ਰੱਖ ਹੌਸਲੇ ਰੱਖਿਆ ਹੋਇਆ 22 ਸਾਲ ਹੋ ਗਏ ਹੌਸਲੇ ਕਰਨ ਦੇ ਭਰਾਵਾ ਜਿੰਜ ਦੀ ਤੇਰੀ ਸ਼ਕਲ ਆ ਨਾ ਮੈਂ ਕਹਿੰਦੀ ਤੈਨੂੰ ਕੁੜੀ ਕਿਸੇ ਨੇ ਆਪਣੀ ਬਿੱਲੀ ਨਹੀਂ ਦੇਣੀ ਸ਼ਕਲ ਮਤਲਬ ਕਿ ਮੈਂ ਖੰਡਾ ਰਾਲਾ ਸੁੱਟਦਾ ਵਾਂ ਅੱਛਾ ਚਲੋ ਸਮਝ ਲਓ ਮੈਂ ਰਿਸ਼ਤੇ ਕਰਾਉਣ ਵਾਲੀ ਹਾਂ ਰਿਸ਼ਤੇ ਕਰਾਉਣ ਵਾਲੀ ਮਾਈ ਜਿਹੜੀਆਂ ਹੁੰਦੀਆਂ ਨਾ ਕਹਿੰਦੀ ਦੀ ਪੁੱਤ ਕੁੜੀ ਚਾਹੀਦੀ ਹੈ ਮੈਨੂੰ ਜ਼ਿਆਦਾਤਰ ਨਾ ਰਿਸ਼ਤੇ ਕਰਾਉਣ ਵਾਲੀ ਮਾਈ ਚਾਹੀਦੀ ਆ ਜਿੱਦਾਂ ਦੀ ਮਾਈ ਆ ਮਾਈ ਨਹੀਂ ਮਿਲ ਸਕਦੀ ਰਿਸ਼ਤੇ ਕੌਣ ਕਰਾਏਗਾ ਕੋਈ ਨਹੀਂ ਮੈਂ ਰਲ ਕੇ ਕਰਾਵਾਂਗਾ ਫਿਰ ਰਿਸ਼ਤੇ ਲੋਕਾਂ ਦੇ ਨਹੀਂ ਨਹੀਂ ਇਹ ਨਹੀਂ ਸੋਚਣਾ ਹੈਗਾ ਇੰਜ ਸਮਝੋ ਕਿ ਮੈਂ ਰਿਸ਼ਤੇ ਕਰਾਉਣ ਵਾਲੀ ਹਾਂ ਤੇ ਦੱਸੋ ਕਿੰਜ ਦੀ ਕੁੜੀ ਚਾਹੀਦੀ ਹੈ ਵੈਸੇ ਮੈਂ ਤੁਹਾਨੂੰ ਇੱਕ ਗੱਲ ਕਵਾਂ ਕਵੋ ਇਹ ਮਾਈ ਰਿਸ਼ਤੇ ਤੜਾਉਣ ਵਾਲੀ ਆ ਅੱਜ ਤੱਕ ਨਹੀਂ ਤੜਾਇਆ ਲੱਗਦਾ ਤੁਹਾਡਾ ਮੈਂ ਜ਼ਰੂਰ ਤੜਾਉਣਾ ਹੁਣ ਮੇਰਾ ਹੋਊਗਾ ਤਾਂ ਤੜਾਓਗੇ ਮੈਨੂੰ ਲੱਗਦਾ ਪਹਿਲੇ ਹੋਏਗਾ ਫਿਰ ਟੁੱਟ ਜਾਏਗਾ ਮੈਂ ਹੋਣ ਹੀ ਨਹੀਂ ਦੇਣਾ ਹੁਣ ਤੁਸੀਂ ਆਪ ਜੋ ਚਲੋ ਫਿਰ ਤੁਸੀਂ ਲੱਭੋ ਮੈਂ ਚਲੋ ਦੱਸੋ ਨਾ ਕਿੰਜ ਦੀ ਕੁੜੀ ਚਾਹੀਦੀ ਏ ਮੈਂ ਕਹਿੰਦਾ ਕਿ ਕੁੜੀ ਐਸੀ ਹੋਵੇ ਕਿ ਸਾਰੀ ਜ਼ਿੰਦਗੀ ਉਹਦੇ ਕੇ ਸਿਰ ਨਹੀਂ ਚੁੱਕਾਂਗੇ ਮੈਂ ਸਿਰ ਸੁੱਟ ਕੇ ਕੰਮ ਕਰਾਂਗੇ ਜਿਹੜਾ ਕਹੂਗੀ ਇੱਦੀ ਜ਼ਬਾਨ ਨਾਲ ਫੌਰਨ ਕੰਮ ਕਰਾਂਗੇ ਕਿਉਂਕਿ ਔਰਤਾਂ ਕਿਤੇ ਸੌਖੀਆਂ ਮਿਲ ਜਾਂਦੀਆਂ ਸਾਨੂੰ ਪੁੱਛ ਕੇ ਦੇਖੋ 22 ਸਾਲ ਹੋ ਗਿਆ ਸਬਰ ਕਰਦੇ ਹਾਂ ਧੋਣ ਨਹੀਂ ਚੁੱਕਣੀ ਫਿਰ ਧੋਣ ਤੜਵਾ ਲਈ ਆਪਣੀ ਮੈਂ ਤੜਵਾ ਲਵਾਂ ਧੋਣ ਆਪੇ ਕਹਿੰਦੇ ਮੈਂ ਸਿਰ ਨਹੀਂ ਚੁੱਕਾਂਗਾ ਸਾਰੀ ਜ਼ਿੰਦਗੀ ਮਤਲਬ ਹੋਏਗਾ ਉਹਦੇ ਉੱਠਣ ਤੋਂ ਪਹਿਲੇ ਨਾਸ਼ਤਾ ਤਿਆਰ ਹੋਏਗਾ ਤੇ ਕਹਿਣ ਤੋਂ ਪਹਿਲੇ ਮਾਂਜਾ ਵਜੇਗਾ ਭਾਂਡੇ ਧੁੱਪਣਗੇ ਇਹਨਾਂ ਹੱਥਾਂ 'ਚ ਰੱਬ ਨੇ ਬੜੀ ਸਫਾਈ ਸ਼ਫਾਫ ਰੱਖੀ ਆ ਹਾਂ ਇਸ ਵਾਸਤੇ ਤੁਹਾਡਾ ਵਿਆਹ ਨਹੀਂ ਹੁੰਦਾ ਲੋਕਾਂ ਨੂੰ ਸ਼ੱਕ ਆ ਮੁੰਡਾ ਵਾ ਜਾਂ ਕੁੜੀ ਆ ਇਹ ਕਿਹੜੀ ਗੱਲ ਕਰ ਲਾ ਤੇ ਕੁੜੀਆਂ ਵਾਲੀਆਂ ਕਰਨ ਦੇ ਮੈਂ ਭਾਂਡੇ ਵੀ ਧੋ ਲਾਂਗਾ ਇੱਜ਼ਤ ਆਬਰੂ ਹੁੰਦੀ ਆ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ ਗੱਡੀ ਦੋ ਪੀਏ ਨਾ ਮੀਆਂ ਬੀਵੀ ਹਾਂ ਪਰ ਇੰਨਾ ਵੀ ਕੀ ਜੁੱਤੀਆਂ ਵੀ ਬੁੱਢੀ ਦੀਆਂ ਸਾਫ਼ ਕਰਨ ਲੱਗ ਗਿਆ ਤੁਸੀਂ ਸਾਫ਼ ਸੁਥਰਾ ਕਰਨਾ ਤੁਹਾਨੂੰ ਤੇ ਖੁਸ਼ੀ ਹੋਣੀ ਚਾਹੀਦੀ ਆ ਕਿ ਤਾਂ ਅੱਜ ਕੱਲ੍ਹ ਬੰਦੇ ਆਉਣੀ ਇਦਾਂ ਦਾ ਦੇ ਆ ਹੋਰ ਕੀ ਕਰ ਸਕਦੇ ਹੋ ਬੁੱਢੀ ਵਾਸਤੇ ਮੈਂ ਉਹਦੀ ਖਾਤਰ ਆਪ ਗਿੱਲੇ ਤੇ ਪੈ ਸਕਦਾ ਉਹਨੂੰ ਸੁੱਕੇ ਤੇ ਪਾ ਸਕਦਾ ਹੋਰ ਮੈਂ ਸਾਰੀ ਰਾਤ ਇੱਕ ਲੱਤ ਤੇ ਖਲੋ ਕੇ ਪਾਣੀ ਦਾ ਗਲਾਸ ਲੈ ਕੇ ਖੜ ਸਕਦਾ ਇੱਕ ਲੱਤ ਤੇ ਤੁਸੀਂ ਖਲੋਣਾ ਵਾ ਨਾ ਇਹ ਮਾਵਾਂ ਵਾਸਤੇ ਖਲੋਈਦਾ ਬੁੱਢੀਆਂ ਵਾਸਤੇ ਕੌਣ ਖਲੋਂਦਾ ਹੈ ਅੱਛਾ ਮਾਂ ਮੇਰੀਏ ਹੁਣ ਬੱਚਿਆਂ ਦੀ ਮਾਂ ਲੱਭਣ ਰਹੇ ਆ ਮੈਨੂੰ ਲੱਗਦਾ ਮੈਨੂੰ ਹਲਕਾ ਹਲਕਾ ਸ਼ੱਕ ਹੈ ਕਿ ਲੱਭ ਗਈ ਆ ਆਪਣੇ ਸ਼ੱਕ ਦੂਰ ਕਰ ਲਓ ਤੁਹਾਡੇ ਭਾਈ ਨੇ ਹੈਗੇ ਨੇ ਚਲੋ ਜਿੱਥੇ ਇੱਕ ਵਾਰ ਦੋ ਹੋ ਜੜ ਕੇ ਕਿਹੜਾ ਰੌਲਾ ਚਾਰ ਚਾਰ ਮੈਂ ਸਿਰਫ ਰਿਸ਼ਤਾ ਲੱਭਾਂਗੀ ਬਸ ਇੰਨਾ ਹੀ ਜ਼ਿਆਦਾ ਫ੍ਰੀ ਨਹੀਂ ਹੋਣਾ ਮੈਂ ਨਾ ਨਹੀਂ ਨਹੀਂ ਮੈਂ ਤੁਹਾਨੂੰ ਸ਼ੁਰੂ 'ਚ ਆਉਂਦਿਆਂ ਕਿਹਾ ਕਿ ਦੀਦੀ ਆਪਾਂ ਦੋਵੇਂ ਭੈਣ ਭਰਾ ਰਲ ਕੇ ਲੱਭਦੇ ਹਾਂ ਅੱਛਾ ਮੈਂ ਦੇਖਣਾ ਚਾਹੁੰਦੀ ਹਾਂ ਰਣ ਮਰੀਦੀ ਦਾ ਕੀ ਲੈਵਲ ਆ ਤੁਹਾਡਾ ਤੁਸੀਂ ਕੀ ਕਰੋਗੇ ਆਪਣੀ ਬੁੱਢੀ ਵਾਸਤੇ ਇਹ ਤੁਸੀਂ ਦੀਦੀ ਗੱਲਾਂ ਛੱਡ ਦਿਓ ਜਿਹੜੀ ਉਹ ਮੇਰੀ ਜੋਜਾ ਮਾਜਦਾ ਹੋਏਗੀ ਨਾ ਹਾਏ ਨਹੀਂ ਜੋਜਾ ਮਾਜਦਾ ਕੀ ਹੁੰਦੀ ਵਾਲਦਾ ਮਾਜਦਾ ਤੇ ਸੁਣਿਆ ਸੀ ਇਹ ਮਾਜਦਾ ਕਿੱਥੋਂ ਨਿਕਲ ਆਈ ਏ ਜੋਜਾ ਮਾਜਦਾ ਸਾਡੇ ਪਿੰਡ 'ਚ ਹੁੰਦੀ ਜਿਹੜੇ ਰਣ ਮਰੀਦੀ ਕਰਦੇ ਨਾ ਜੋਜਾ ਮਾਜਦੇ ਕਹਿੰਦੇ ਆ ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ ਚਲੋ ਦੱਸੋ ਕੀ ਕਰੋਗੇ ਤੁਸੀਂ ਮੇਰੀ ਖੁਆਇਸ਼ ਆ ਕਿ ਜਿਹੜੀ ਮੇਰੀ ਜੋਜਾ ਮਾਜਦਾ ਹੋਏਗੀ ਨਾ ਮੈਨੂੰ ਅੱਧੀ ਜ਼ਬਾਨ ਨਾਲ ਆਵਾਜ਼ ਦੇਵੇ ਤੇ ਮੈਂ ਇੱਥੋਂ ਅਗਰ ਮਤਲਬ ਕਿ 200 ਕੋਸੋਂ ਦੂਰ ਵੀ ਨਾ ਤਾਂ ਮੈਂ ਉੱਡਦਾ ਹੀ ਆਵਾਂ ਜਦੋਂ ਉਹ ਪੂਰੀ ਜ਼ਬਾਨ ਨਾਲ ਨਹੀਂ ਬੋਲ ਸਕਦੀ ਨਹੀਂ ਨਹੀਂ ਮੈਂ ਲੈਣੀ ਅੱਧੀ ਜ਼ਬਾਨ ਵਾਲੀ ਹੈ ਤਾਂ ਕੋਈ ਵੱਡੀ ਗੱਲ ਹੀ ਨਾ ਕਰੇ ਤੁਸੀਂ ਪੁਰਾਣੀਆਂ ਫਿਲਮਾਂ ਸੁਲਤਾਨ ਹੀ ਦੇਖਿਆ ਹੁੰਦਾ ਦੇਖਿਆ ਐਦਾਂ
ਤੇ ਕਹਿੰਦਾ ਮੇਰਾ ਭੈਣ ਦਾ ਦੁਪੱਟਾ ਵਾਪਸ ਕਰਿਓ ਤੇ ਤੁਸੀਂ ਵੀ ਕਹੀਓ ਫਿਰ ਮੇਰੀ ਬੁੱਢੀ ਦਾ ਦੁਪੱਟਾ ਵਾਪਸ ਕਰੋ ਅੱਜ ਤੇ ਪੀਕੋ ਕਰਾ ਕੇ ਲਿਆਇਆ ਕਰਾਂਗੇ ਅੱਛਾ ਮੈਨੂੰ ਇਹ ਦੱਸੋ ਕਿ ਬੁੱਢੀਆਂ ਜਿਹੜੀਆਂ ਅੱਜ ਕੱਲ੍ਹ ਦੀਆਂ ਨੇ ਨਖਰੇ ਬਹੁਤ ਕਰਦੀਆਂ ਨੇ ਅਗਰ ਤੁਹਾਡੀ ਬੁੱਢੀ ਨੇ ਕਿਹਾ ਚਾਂਦ ਤਾਰੇ ਤੋੜ ਕੇ ਲੈ ਆਓ ਤੇ ਕੀ ਕਰੋਗੇ ਤੁਸੀਂ ਲੈ ਆਓਗੇ ਸਾਡੇ ਉੱਥੇ ਪਿੰਡ ਬਾਜ਼ਾਰ ਦੇ ਵਿੱਚ ਹੈਗਾ ਮੁਸ਼ਤਾਕ ਸਲਮਾ ਸਤਾਰੇ ਦਾ ਕੰਮ ਕਰਦਾ ਆਪਾਂ ਤਾਰੇ ਉਤਰੇ ਉੱਥੋਂ ਲਿਆ ਕਰਨੇ ਚਲੋ ਤਾਰੇ ਤੇ ਲਿਆਓਗੇ ਚਾਂਦ ਕਿੱਥੋਂ ਲਿਆਓਗੇ ਚਾਂਦ ਤੇ ਹੁਣ ਮੈਂ ਆਪ ਹੀ ਆ ਏਡੀ ਵੱਡੀ ਗਲਤ ਫਹਿਮੀ ਕਿੰਨੇ ਤੁਹਾਡੇ ਦਿਲ 'ਚ ਪਾ ਦਿੱਤੀ ਹੈ ਮੈਨੂੰ ਇਸ ਵਹਿਮ 'ਚ ਪਿਆ ਹੀ ਰਹਿਣ ਦਿਓ ਹਾਏ ਭੈਣਾ ਮੇਰਾ ਦਿਲ ਨਾ ਤੋੜ ਤੇਰੀ ਮਿਹਰਬਾਨੀ ਹੈ ਕਿ ਮਾੜਾ ਬੰਦਾ ਵੀ ਹੁੰਦਾ ਮੈਨੂੰ ਆਸਾਂ ਉਮੀਦ ਆ ਮੈਨੂੰ ਫੀਲਿੰਗਸ ਆਉਣ ਡਈਆਂ ਵਾ ਸਾਹ ਤੂੰ ਪਹਿਲੇ ਸਾਰਾ ਦਾ ਸਾਰਾ ਟੁੱਟਿਆ ਹੋਇਆ ਤੇਰੀ ਗੱਲਾਂ ਤੋਂ ਲੱਗਦਾ ਪਿਆ ਹੈ ਮੈਨੂੰ ਭੈਣ ਹੁਣ ਮੈਨੂੰ ਰਿਸ਼ਤਾ ਲੱਭ ਕੇ ਦੇਂਗੀ ਕਿ ਐਲਫੀ ਲੱਭ ਕੇ ਦੇਂਗੀ ਟੁੱਟੇ ਨੂੰ ਮੈਨੂੰ ਲੱਗਦਾ ਤੁਹਾਨੂੰ ਐਲਫੀ ਦੀ ਜ਼ਰੂਰਤ ਹੈ ਕੁੜੀ ਦੀ ਨਹੀਂ ਭੈਣ ਐਲਫੀ ਮਾਪੇ ਲੈ ਲਓ ਤੂੰ ਮੈਨੂੰ ਕੁੜੀ ਲੱਭ ਦੇ ਤੇਰੀ ਚਲੋ ਵੇਖਾਂਗੇ ਟਾਈਮ ਹੋਇਆ ਸਵਾਲਾਂ ਦੇ ਜਵਾਬ ਹੁਣ ਦੇ ਦਿਓ ਮੇਰੇ ਵੀ ਅੱਛਾ ਸਵਾਲਾਂ ਤੋਂ ਬਾਅਦ ਕੁੜੀ ਮਿਲ ਜਾਏਗੀ ਸੋਚਾਂਗੇ ਅਗਰ ਜਵਾਬ ਦਿੱਤੇ ਤਾਂ ਫੇਰ ਚਲੋ ਹੁਣ ਮੈਂ ਸਵਾਲਾਂ ਦੇ ਜਵਾਬ ਦੇ ਦਿਓ ਫਟਾਫਟ ਅੱਛਾ ਕਿਹਦੀ ਸ਼ੈ ਵਾ ਜਿਹੜੀ ਜ਼ਰੂਰਤ ਹੁੰਦੀ ਹੈ ਤੇ ਅਸੀਂ ਸੈੱਟ ਦਿੰਦੇ ਹਾਂ ਜਦੋਂ ਜ਼ਰੂਰਤ ਨਹੀਂ ਹੁੰਦੀ ਕੋਲ ਰੱਖ ਲੈਂਦੇ ਹਾਂ ਕਿਹਦੀ ਸ਼ੈ ਕਿਹੜੀ ਸ਼ੈ ਵਾ ਸ਼ੈ ਦੱਸੋ ਮੈਨੂੰ ਬਾਜੀ ਕਰ ਖੁਦਾ ਨਾ ਖਾਸਤਾ ਤੁਸੀਂ ਕੜੀ ਨੂੰ ਤਾਂ ਕਰੀ ਕਹਿੰਦੇ ਹੋਵੋਗੇ ਕਿਹਦੀ ਸ਼ੈ ਵਾ ਮੈਂ ਬੜਾ ਕੁਝ ਕਹਿ ਜੰਨੀ ਆ ਤੁਸੀਂ ਜਵਾਬ ਵੱਲ ਫੋਕਸ ਕਰੋ ਬਾਜੀ ਕਿਹਦੀ ਸ਼ੈ ਤੇਰੀ ਅੱਖ ਤੋਂ ਲੁਕਾਵਾਂ ਕਿਹਦੀ ਸ਼ੈ ਤੇਰੀ ਬਾਜੀ ਗਾਣਾ ਦੱਸ ਲਓ ਜ਼ਰਾ ਮੈਂ ਕਹਿੰਦੀ ਗਾਣਾ ਅੱਛਾ ਮੈਂ ਗਾਣਾ ਸੁਣਾਉਣ ਦੇ ਮੈਂ ਜਵਾਬ ਦਵੋ ਨਹੀਂ ਆਂਦਾ ਕੋ ਮੈਂ ਹਾਰ ਗਿਆ ਲੈ ਐਡਾ ਸੌਖਾ ਜਵਾਬ ਆ ਮੇਰੀਆਂ ਭੈਣੇ ਕਦੀ ਸੁਣਿਆ ਲੋਕੀ ਕਹਿੰਦੇ ਮੈਂ ਤੇਰੇ ਸੁੱਟ ਦੇਣੀ ਆ ਇਹ ਜਵਾਬ ਨਹੀਂ ਗਲਤ ਆ ਬਾਜੀ ਇਹੀ ਜਵਾਬ ਆ ਹੁਣ ਤੁਸੀਂ ਮੰਨਣਾ ਨਹੀਂ ਲੈ ਭਾਈ ਤੁਸੀਂ ਕੋ ਮੈਂ ਹਾਰ ਗਿਆ ਚਲੋ ਮੈਂ ਬਾਅਦ ਤੁਹਾਨੂੰ ਦੱਸਾਂਗਾ ਹਾਰ ਜਿੱਤ ਦਾ ਫੈਸਲਾ ਫਿਰ ਮੈਂ ਕੋਈ ਗਾਣਾ ਸੁਣ ਲਓ ਇਹ ਵੀ ਬਰਦਾਸ਼ਤ ਕਰਨਾ ਪੈਣਾ ਵਾ ਹੁਣ ਤੁਹਾਨੂੰ ਘੰਟੇ ਤੋਂ ਕਾਂਡਿਆ ਵਾ ਚਲੋ ਅਸੀਂ ਵੀ ਤੁਹਾਨੂੰ ਕਰ ਹੀ ਲੈਂਦੇ ਬਰਦਾਸ਼ਤ ਸੁਣਾਓ ਜੀ ਭੈਣ ਮੇਰੀ ਕੇ ਜਬ ਤੱਕ ਕਰਕੇ ਤੁਹਾਨੂੰ ਗਾਣਾ ਸੁਣਾਉਣਾ ਯਕੀਨ ਮੰਨ ਲਾ ਇਸਵੇ ਐਸੀ ਆਵਾਜ਼ ਆ ਕੀ ਆਈ ਆਈ ਸਵੇਰ ਹੁੰਦਾ ਵਾ ਸਾਡੇ ਪਿੰਡ 'ਚ ਆਹੀ ਹੁੰਦਾ ਜੋ ਮੈਂ ਕਹਿਤਾ ਅੱਛਾ ਚਲੋ ਹੁਣ ਪੂਰੀ ਗੱਲ ਕਰੋ ਪਿੰਡ ਦੇ ਵਿੱਚ ਤੇਰੇ ਇਸ ਭਾਈ ਨੇ ਐ ਤੇਰੇ ਅਨਮੋਲ ਰਤਨ ਨੇ ਇੱਕ ਵਾਰੀ ਗਾਇਆ ਲੰਬੜਦਾਰ ਨੇ 5000 ਰੁਪਇਆ ਤੇਰੇ ਭਰਾ ਨੂੰ ਕੱਢ ਕੇ ਤਲ ਫੜ ਨਾ ਉਹ ਗਾਣੇ ਦਾ ਨਹੀਂ ਦਿੱਤਾ ਹੋਣਾ ਕਿਸੇ ਹੋਰ ਚੀਜ਼ ਦਾ ਦਿੱਤਾ ਹੋਣਾ ਭੈਣ ਜੀ ਗਾਣ ਦਾ ਹੀ ਦਿੱਤਾ ਵਾ ਲੱਗਦਾ ਨਹੀਂ ਸ਼ਕਲੋਂ ਮੈਨੂੰ ਆ ਤੇ ਤੁਸੀਂ ਸੁਣਨਾ ਤੁਹਾਨੂੰ ਤੁਸੀਂ ਆਪ ਪਰੋਂ ਚੋਂ ਪੈਸਾ ਕੱਢ ਕੇ ਮੈਨੂੰ ਦੇਣੇ ਆ ਦੇਖਿਓ ਐਡੀ ਨਹੀਂ ਮੈਂ ਚੰਗੀ ਕੋਇਲ ਕੱਢੋ ਆਪਣੀ ਬਾਹਰ ਸ਼ਗਿਰਦੋ ਨਾ ਨਹੀਂ ਬਾਜੀ ਚਲੋ ਫਿਰ ਸੁਣਾਓ ਹੱਥ ਜੋੜ ਕੇ ਤੁਹਾਡੀ ਮਿੰਨਤ ਕਰਾਂ ਪਾ ਸੰਗ ਕੀ ਹੈ ਨਾ ਬੀਬੀ ਕਿੰਨੀ ਕੁ ਬਰਦਾਸ਼ਤ ਕਰਨਾ ਪਏਗਾ ਉਹ ਵੀ ਦੱਸ ਦਿਓ ਮੈਨੂੰ ਇੰਨੀ ਭੈੜੀ ਕੋਇਲ ਕੱਢੀ ਆ ਕਿ ਮੇਰਾ ਤੇ ਸਾਹ ਰੁਕਣ ਲੱਗ ਗਿਆ ਸੁਣੋ ਤਾਂ ਸਹੀ ਜੇ ਤੁਸੀਂ ਸੁਣਾਓ ਸੁਣਾ ਮੈਨੂੰ ਸੁਣਨਾ ਹੋਵੇ ਤਾਂ ਤੁਹਾਨੂੰ 2-3 ਦਿਨ ਟਾਈਮ ਕੱਢਣਾ ਪੈਣਾ ਲੱਗਦਾ ਮੈਨੂੰ 2-3 ਡ੍ਰਿੱਪਾਂ ਲਵਾਉਣੀਆਂ ਪੈਣੀਆਂ ਇੰਨੀ ਕਮਜ਼ੋਰੀ ਆ ਨਹੀਂ ਤੁਹਾਡਾ ਗਾਣਾ ਸੁਣ ਕੇ ਮੈਨੂੰ ਗਸ਼ ਪੈ ਗਿਆ ਨਾ ਮੈਨੂੰ ਸੁਣਾ ਕੇ ਕੁਛ ਨਹੀਂ ਹੋਣਾ ਦੇਖਿਓ ਆਇਆ ਹੱਥ ਜੋੜ ਕੇ ਤੁਹਾਡੀ ਮਿੰਨਤ ਕਰਾਂ ਪਾਗਲ ਨਾ ਇਸ਼ਕ ਦਾ ਗਲ ਵਿੱਚ ਨਹੀਂ ਵੀ ਸੁਣਿਆ ਮਜਨੂੰ ਚਾਏ ਕਾਸੇ ਸੱਸੀ ਰੋਲ ਮੋਈ ਯਾਦ ਪੁਨਲ ਹਾ ਜਿਹੜਾ ਮੂੰਹ ਤੇ ਖੂਨ ਨਜ਼ਰ ਦਾ ਹੀ ਸੜਵੇ ਸੀ ਪਲ ਦੋ ਪਲ ਵਿੱਚ ਮਕਬੂਲ ਵਾਂਗੂ ਪਈ ਵਧੀ ਲਿਖ ਸੈ ਦਰਦ ਗਜ਼ਲ ਵਿੱਚ ਕਮ ਦੀ ਨਾ ਲੈ ਯਕੀਆਂ ਹੈਨ ਤੋ ਹੈਨ ਉੱਚੀਆਂ ਦੁਕਾਨਾਂ ਫਿੱਕੇ ਪਕਵਾਨ ਮੇਰੇ ਬਾਰੇ ਸ਼ੁਕਰੀਆ ਸ਼ੁਕਰੀਆ ਤੁਹਾਨੂੰ ਪਤਾ ਤੁਹਾਡਾ ਵਿਆਹ ਕਿਉਂ ਨਹੀਂ ਹੋਣ ਦਿਆ ਕੀ ਹੋ ਮਿੱਠਿਆ ਸੁਣ ਤੇ ਲਵੋ ਹੁਣ ਹਾਏ ਹਾਏ ਆ ਤੁਹਾਡੇ ਗਾਣੇ ਦੀ ਵਜ੍ਹਾ ਤੋਂ ਤੁਹਾਡਾ ਵਿਆਹ ਨਹੀਂ ਹੋਣ ਦਿਆ ਪ੍ਰੋਗਰਾਮ ਦੇਖਣ ਤੋਂ ਬਾਅਦ ਉੱਕਾ ਹੀ ਨਹੀਂ ਹੋਣਾ ਹਾਂ ਮੇਰੀ ਯਾਰ ਮੈਂ ਦੱਸ ਲਗਾ ਇਸ ਵੇ ਮੇਲੇ 'ਚ ਗਾਇਆ ਤੇਰੇ ਭਰਾ ਨੇ ਮੈਂ ਹਲਕੀ ਜੀ ਅੱਖ ਬੰਦ ਕੀਤੀ ਕਿਸੇ ਨੇ ਮੇਰਾ ਕੰਨ ਤੇ ਖੰਜਰ ਮਾਰਤਾ ਕਿਸੇ ਬਣਦਾ ਸੀ ਸ਼ੁਕਰ ਕਰੋ ਕੰਨ ਤੇ ਮਾਰੇ ਢਿੱਡ 'ਚ ਨਹੀਂ ਮਾਰਤਾ ਕਿਸੇ ਨੇ ਭੈਣ ਮੈਨੂੰ ਰਿਸ਼ਤਾ ਘੱਟ ਤੂੰ ਮੈਨੂੰ ਕਫਨ ਲੱਭ ਦੇਂਗੀ ਮੈਨੂੰ ਤੇਰਾ ਹਿਸਾਬ ਲਾਇਆ ਇਸ ਤੋਂ ਇਲਾਵਾ ਵੀ ਕੋਈ ਬੇਸੁਰਾ ਤੁਹਾਨੂੰ ਗਾਣਾ ਆਉਂਦਾ ਵਾ ਉਹ ਕੀ ਗੱਲ ਉਹ ਵੀ ਵਿਚਾਰਾ ਤੰਗ ਆ ਗਿਆ ਹੈ ਜਾਨ ਛੱਡ ਦੋ ਰਹੀ ਉਹਨੂੰ ਮੈਂ ਕਹਿੰਦਾ ਮੈਂ ਜਰਾ ਵਾਸ਼ਰੂਮ ਜਾਣਾ ਇੱਕ ਨੰਬਰ ਕਰਨ ਜਾ ਹੋਇਆ ਕਰਿਆ ਤੂੰ ਫਿਰ ਇਹਦਾ ਹੀ ਹਾਲ ਹੋਣਾ ਚਲੋ ਹੁਣ ਸੁਣਾਓ ਗਾਣਾ ਮੈਂ ਕਹਿੰਦਾ ਸੁਣੋ ਜਰਾ ਲਾ ਸੁਣੋ ਬਾਜੀ ਤੁਹਾਨੂੰ ਪੂਰੇ ਕੰਫੀਡੈਂਸ ਨਾਲ ਸੁਣਾਵਾਂਗੇ ਮੈਂ ਕਿਹਾ ਕੈਮਰੇ ਵੱਲ ਬੁੱਧੀ ਕਰੋ ਜਰਾ ਬਾਜੀ ਵੈਸੇ ਫੇਸ ਬਿਊਟੀ ਕੈਸੀ ਭਾਈ ਤੁਹਾਡੇ ਦੀ
ਬਹੁਤ ਹੀ ਕੀ ਕਵਾਂ। ਚਲੋ ਤੁਸੀਂ ਛੱਡੋ, ਸੁਣਾਓ ਗਾਣਾ। ਕੱਲੇ ਹੀ ਜਾਓ ਤੁਸੀਂ। ਅਸਲਾਮ ਅਲੈਕੁਮ। ਕੀ ਹਾਲ ਨੇ ਤੁਹਾਡੇ? ਤੁਹਾਡੇ ਕੋਲ ਮੈਂ ਸਵਾਲ ਕਰਨੇ ਨੇ ਕੁਛ। ਕਾਲਾ ਘੋੜਾ ਸਫੈਦ ਸਵਾਰੀ, ਇੱਕ ਉਤਰਦੀ ਤੇ ਦੂਸਰੀ ਚੜ੍ਹਦੀ, ਕਿਹੜੀ ਸ਼ੈ ਵਾ? ਕਾਲਾ ਘੋੜਾ ਸਫੈਦ, ਕੋਈ ਸੋਚ? ਕਾਲਾ ਘੋੜਾ ਸਫੈਦ ਸਵਾਰੀ, ਅੱਛਾ, ਇੱਕ ਲੱਥ ਦੀ ਦੂਜੀ ਚੜ੍ਹਦੀ। ਨਹੀਂ, ਕੋ ਮੈਂ ਹਾਰ ਗਿਆ। ਹਾਰ ਗਿਆ। ਅੱਛਾ, ਦੂਸਰਾ ਸਵਾਲ, ਉਹ ਕਿਹੜੀ ਸ਼ੈ ਵਾ ਜਿਹੜੀ ਸਾਨੂੰ ਜ਼ਰੂਰਤ ਹੋਵੇ ਉਦੋਂ ਅਸੀਂ ਸਿੱਟ ਦਿੰਦੇ ਹਾਂ, ਜਦੋਂ ਨਾ ਹੋਵੇ ਤਾਂ ਕੋਲ ਰੱਖ ਲੈਂਦੇ ਹਾਂ? ਜਦੋਂ ਜ਼ਰੂਰਤ ਹੋਵੇ ਤਾਂ ਸਿੱਟ ਦਿੰਦੇ ਹਾਂ, ਜਦੋਂ ਨਾ ਜ਼ਰੂਰਤ ਹੋਵੇ ਤਾਂ ਕੋਲ ਰੱਖ ਲੈਂਦੇ ਹਾਂ। ਚਪੇੜ। ਲੈ, ਚਪੇੜ ਕੌਣ ਕੋਲ ਰੱਖਦਾ ਵਾ? ਮਾਰਦਾ ਵਾ, ਵੇਖਿਓ ਇਹ ਮੇਰੇ ਕੋਲ ਆਏ। ਹਾਏ ਰੱਬਾ, ਤੁਹਾਨੂੰ ਤਰਸ ਨਹੀਂ ਆਉਂਦਾ ਆਪਣੀ ਭੈਣ 'ਤੇ? ਤੁਸੀਂ ਸਿੱਧਾ ਕਹਿਤਾ। ਨਹੀਂ ਨਾ, ਮੈਂ ਤੁਹਾਨੂੰ ਭਰਾ ਮੰਨ ਲਿਆ ਵਾ। ਐਡਾ ਮੇਰੇ ਕੋਲ ਨਹੀਂ ਜੇ ਦਿੱਤਾ ਜਾਣਾ ਵਾ। ਮੈਂ ਨਹੀਂ ਮੰਗਦੀ, ਨਾ ਡਰੋ। ਫਿਰ ਦੱਸੋ, ਜਵਾਬ ਨਹੀਂ ਆਉਂਦਾ? ਦਿੱਤਾ ਨਹੀਂ ਆਉਂਦਾ। ਹਾਰ ਗਏ। ਅੱਛਾ ਚਲੋ, ਇੱਕ ਹੋਰ ਸਵਾਲ ਤੁਹਾਨੂੰ, ਮੈਨੂੰ ਲੱਗਦਾ ਉਹਦਾ ਵੀ ਜਵਾਬ ਨਹੀਂ ਆਉਣਾ ਹੈ, ਤੁਹਾਡੀ ਸ਼ਕਲ ਤੋਂ ਹੀ ਦੇਖ ਕੇ ਲੱਗਦਾ। ਸ਼ਕਲ ਬੜੀ ਸੋਹਣੀ ਹਲੇ ਮੂੰਹ ਨਹੀਂ ਧੋਤਾ ਮੈਂ ਸੁਪਾ ਦਾ। ਮੂੰਹ ਧੋ ਵੀ ਲੈਂਦੇ ਆ ਜਿਹਦੀ ਨਿਕਲ। ਨਹੀਂ, ਇਹ ਗਲਤ ਗੱਲ ਆ। ਪੈਗਾਮ ਦੇਣਾ ਚਾਹੁੰਦੇ ਹੋ, ਸੁਣਾਉਣਾ ਚਾਹੁੰਦੇ ਹੋ ਗਾਣਾ ਸ਼ਾਣਾ ਕੁਛ? ਪੈਗਾਮ ਇਹੀ ਹੋ ਸਕੇ ਤੇ ਇਮਰਾਨ ਖਾਨ ਨੂੰ ਲਾ ਦੋ। ਇਮਰਾਨ ਖਾਨ ਦਾ ਸੀ ਨਹੀਂ ਸੁਣਨਾ, ਬੋਰ ਹੋ ਗਏ, ਕੋਈ ਨਵਾਂ ਪੈਗਾਮ? ਨਵਾਂ ਪੈਗਾਮ ਇਹ ਨਹੀਂ, ਕੁਛ ਨਹੀਂ, ਸ਼ੁਕਰੀਆ। ਵਧੀਆ ਹੋ ਗਿਆ। ਅਸਲਾਮ ਅਲੈਕੁਮ। ਅਸਲਾਮ, ਕੈਸੇ ਆਪ, ਖਰੀਏ ਸੇ ਜੀ? ਮੈਂ ਠੀਕ ਹਾਂ, ਤੁਸੀਂ ਸੁਣਾਓ, ਤੁਹਾਡੇ ਕੀ ਹਾਲ ਨੇ? ਅੱਲਾ ਪਾਕ ਦੀ ਬੜੀ ਖਾਸ ਰਹਿਮਤ ਹੈ, ਦੁਆਵਾਂ ਜੀ। ਜੀ ਵਧੀਆ ਹੋ ਗਿਆ। ਮੇਰੇ ਸਵਾਲ ਦਾ ਜਵਾਬ ਦਿਓ, ਤੁਹਾਡੇ ਸਾਹਮਣੇ ਤਿੰਨ ਖੋਤੇ ਖਲੋਤੇ ਹੋਣਗੇ ਤੇ ਉਹਨਾਂ 'ਚੋਂ ਕਿੰਝ ਤੁਸੀਂ ਤੁਹਾਨੂੰ ਪਤਾ ਚੱਲੇਗਾ ਸਮਝਦਾਰ ਕਿਹੜਾ? ਜਦ ਖੋਤੇ ਆ ਗਿਆ ਤਾਂ ਲਫ਼ਜ਼ ਆ ਜਾਂਦਾ ਨਾ, ਤਾਂ ਫਿਰ ਸਮਝਦਾਰ ਵਾਲੀ ਤਾਂ ਗੱਲ ਹੀ ਨਹੀਂ ਰਹਿ ਜਾਂਦੀ। ਖੋਤੇ ਸਮਝਦਾਰ ਹੁੰਦੇ ਨੇ? ਦੇਖੋ, ਉਹ ਸਮਝਦਾਰ ਨਹੀਂ ਹੁੰਦੇ, ਉਹ ਸੁਧਾਰੇ ਹੁੰਦੇ, ਜਿੱਦਾਂ ਘੁਮਾਰ ਦੇ ਖੋਤੇ ਹੁੰਦੇ ਆ। ਉਹਨਾਂ ਨੇ ਸੋਟੀ ਮਾਰੀ, ਉਹਨਾਂ ਨੇ ਚਲੇ ਜਾਣਾ ਜਨਾਬ ਉਹਦੇ ਵਿੱਚ ਭੱਠੇ 'ਚ, ਭੱਠੇ 'ਚੋਂ ਖਾਲੀ ਹੋ ਕੇ ਉਹਨਾਂ ਨੇ ਸੋਟੀ ਮਾਰੀ ਤਾਂ ਉਹਨਾਂ ਨੇ ਬਾਹਰ ਇੱਟਾਂ 'ਤੇ ਆ ਜਾਣਾ। ਨਹੀਂ, ਜਿਹੜੇ ਤਿੰਨ ਖੋਤਿਆਂ ਦੀ ਮੈਂ ਗੱਲ ਕਰਦੀ ਪਈ, ਉਹਨਾਂ 'ਚ ਇੱਕ ਹੈਗਾ ਵਾ ਸਮਝਦਾਰ, ਜਵਾਬ ਦੱਸਾਂਗੀ। ਚਲੋ, ਮੇਰੇ ਤਾਂ ਇਲਮ 'ਚ ਨਹੀਂ, ਤੁਸੀਂ ਦੱਸ ਦਿਓ। ਤੁਸੀਂ ਕਹੋ ਮੈਂ ਹਾਰ ਗਿਆ। ਮੈਂ ਹਾਰ ਗਿਆ। ਚਲੋ ਦੂਸਰਾ ਸਵਾਲ ਮੈਨੂੰ ਦੱਸੋ ਕਿ ਕਾਲਾ ਘੋੜਾ ਅਤੇ ਚਿੱਟੀ ਸਵਾਰੀ, ਇੱਕ ਲੱਥ ਦੀ ਦੂਜੀ ਚੜ੍ਹਦੀ, ਉਹ ਕਿਹੜੀ ਸ਼ੈ ਵਾ? ਕਾਠੀ। ਕਾਠੀ ਨਹੀਂ, ਕਾਠੀ ਨਹੀਂ ਆ। ਘੋੜੇ ਦੇ ਉੱਪਰ ਜਿਹੜੀ ਕਾਠੀ ਹੁੰਦੀ? ਨਹੀਂ, ਕਾਠੀ ਨਹੀਂ, ਗਲਤ ਜਵਾਬ। ਚਲੋ, ਤੁਸੀਂ ਮੈਂ ਹਾਰ ਗਿਆ। ਚਲੋ ਹਾਰ ਗਿਆ। ਇੱਕ ਹੋਰ ਸਵਾਲ, ਸਿਰਫ ਇੱਕ, ਉਹ ਕਿਹੜੀ ਸ਼ੈ ਵਾ ਜ਼ਰੂਰਤ ਪੈਣ 'ਤੇ ਅਸੀਂ ਉਹਨੂੰ ਸਿੱਟ ਦਿੰਦੇ ਹਾਂ ਅਤੇ ਜਿਸ ਤੋਂ ਜ਼ਰੂਰਤ ਨਹੀਂ ਹੁੰਦੀ ਨਾ ਅਸੀਂ ਕੋਲ ਰੱਖ ਲੈਂਦੇ ਹਾਂ? ਨਹੀਂ, ਇਹਦਾ ਵੀ ਨਹੀਂ ਪਤਾ ਜੀ। ਹਾਰ ਗਏ ਤੁਸੀਂ। ਪੈਗਾਮ ਦੇਣਾ ਚਾਹੁੰਦੇ ਹੋ ਇਮਰਾਨ ਖਾਨ ਸਾਹਿਬ ਨੂੰ, ਨਹੀਂ ਕਿਸੇ ਹੋਰ ਨੂੰ ਦੇ ਦਿਓ? ਪੈਗਾਮ ਨਹੀਂ, ਬਸ ਇੱਕ ਛੋਟੀ ਗੁਜ਼ਾਰਿਸ਼ ਹੈ ਕਿ ਅਕਸਰ ਦੋਸਤਾਂ ਲਈ ਕਿ ਹਮੇਸ਼ਾ ਦੂਸਰਿਆਂ ਲਈ ਆਸਾਨੀ ਪੈਦਾ ਕਰੋ, ਅੱਲਾ ਪਾਕ ਤੁਹਾਡੇ ਲਈ ਵੀ ਆਸਾਨੀ ਪੈਦਾ ਕਰਨਗੇ। ਚਲੋ ਜੀ, ਵਧੀਆ ਹੋ ਗਿਆ, ਬਹੁਤ ਅੱਛਾ ਪੈਗਾਮ ਸੀ। ਹਾਏ ਨਾਜ਼ਰੀਨ, ਮੈਂ ਐਡੀ ਦੂਰੋਂ ਲੋਰੋ ਫੈਸਲਾਬਾਦ ਆਈ ਸੀ ਕਿ ਮੈਂ ਇੱਥੇ ਆ ਕੇ ਲੋਕਾਂ ਨਾਲ ਜੁਗਤਾ ਮਾਰਾਂ। ਮੈਨੂੰ ਤਾਂ ਇਸ ਮੋਲ 'ਚ ਬੰਦੇ ਨਹੀਂ, ਬੰਦੇ ਹੀ ਗਏ ਨੇ, ਪਰ ਬਹੁਤ ਘੱਟ ਜੁਗਤਾਂ ਵਾਲੇ ਹੈਗੇ ਨੇ। ਇੱਥੇ ਇੱਕ ਭਾਈ ਨਜ਼ਰ ਆ ਰਹੇ ਨੇ, ਇਹਨਾਂ ਦੀ ਸ਼ਕਲ ਵੀ ਜੁਗਤਾਂ ਵਾਲੀ ਆ, ਮਾਰਦੇ ਹਾਂ ਅੱਜ ਜੁਗਤਾਂ। ਅਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ। ਕੀ ਹਾਲ ਨੇ ਤੁਹਾਡੇ? ਜੀ ਠੀਕ ਠਾਕ, ਸ਼ੁਕਰ ਅੱਲਾ ਦਾ। ਅੱਛਾ, ਮੈਨੂੰ ਇਹ ਦੱਸੋ ਤੁਸੀਂ ਕੀ ਕਰਦੇ ਪਏ ਹੋ ਇਸ ਟਾਈਮ ਇੱਥੇ? ਮੈਂ ਵੇਟ ਕਰ ਰਿਹਾ ਜੀ ਕਿਸੇ ਦਾ, ਅਸੀਂ ਸ਼ੋਪਿੰਗ ਕਰਨ ਹੀ ਆਏ ਸਾਂ ਇਕੱਠੇ, ਉਹ ਗਵਾਚ ਗਿਆ ਜਾਂ ਮੈਂ ਗਵਾਚ ਗਿਆ ਜੇ ਡਿਸਾਈਡ ਨਹੀਂ ਕਰ ਪਾਇਆ। ਯਕੀਨ ਮੰਨੋ, ਤੁਹਾਡੀ ਸ਼ਕਲ ਤੋਂ ਨਹੀਂ ਲੱਗਦਾ ਤੁਸੀਂ ਸ਼ੋਪਿੰਗ ਕਰਨ ਆਏ। ਸਾਥ ਦੱਸੋ ਕੀ ਕਰਨ ਆਏ? ਤੁਸੀਂ ਆਉਂਦੇ ਜੀ, ਜੁਗਤਾਂ ਸ਼ੁਰੂ ਹੋ ਗਏ ਹੋ। ਮੈਂ ਮਤਲਬ ਦੱਸ ਰਿਹਾ ਕਿ ਇੱਥੇ ਬਾਈ ਦੇ ਨਾਲ ਆਇਆ ਸ਼ੋਪਿੰਗ ਕਰਨ, ਉਹ ਲੱਭਣ ਨਹੀਂ ਦੇ ਮੈਨੂੰ। ਹਾਲੇ ਮੈਂ ਜੁਗਤਾਂ ਹਾਲੇ ਮਾਰੀਆਂ ਨਹੀਂ, ਪਰ ਤੁਹਾਡੇ ਵੱਲ ਵੇਖ ਕੇ ਦਿਲ ਕਰਦਾ ਜੁਗਤਾਂ ਮਾਰਾਂ। ਮੈਂ ਮਾਰ ਲਾਂ ਭਾਵੇਂ ਤੁਹਾਨੂੰ ਜੁਗਤਾਂ? ਮੇਰੀ ਭੈਣ ਇਹਦੀ ਜੁਗਤ ਹੀ ਹੁੰਦੀ। ਇਹ ਵੀ ਜੁਗਤ ਹੁੰਦੀ ਹੈ? ਅੱਛਾ, ਮੈਨੂੰ ਇੰਨਾ ਨਹੀਂ ਸੀ ਪਤਾ ਹੈਗਾ। ਅੱਛਾ ਭਾਵੇਂ ਤੁਸੀਂ ਇੰਝ ਹੋ ਜਿਸਾ ਚਰਸ ਵਾਲਾ ਸਿਗਰਟ ਹੁੰਦਾ। ਮਰਜ਼ੀ ਹੈ ਭਾਜੀ ਤੁਹਾਡੀ, ਬਾਕੀ ਹੋ ਸਕਦਾ ਤੁਹਾਨੂੰ ਲੱਗ ਰਿਹਾ ਤੇ ਹੋ ਸਕਦਾ। ਭਾਵੇਂ ਨੇ ਤੁਹਾਡਾ ਮੂੰਹ ਇੰਝ ਆ ਮੇਕਅਪ ਵਾਲੇ ਬੋਕਸ ਦੇ ਵਿੱਚ ਬਿੱਲੀ ਸੁੱਤੀ ਹੁੰਦੀ ਹੈ। ਮੰਨ ਲੈਨੇ ਆ ਵੀ ਤੁਹਾਡੀ ਗੱਲ ਹੁਣ, ਔਰ ਅੱਜ ਕੀ ਕਹੀਏ ਅਸੀਂ ਤੁਹਾਨੂੰ? ਕੁਛ ਵੀ ਤੁਸੀਂ ਅਸੀਂ ਇੱਜ਼ਤ ਹੀ ਕਰੀਓ ਹੈ।
ਅਸੀਂ ਰਿਸਪੈਕਟ ਹੀ ਕਰਨੀ ਵਾਜੀ ਅਸੀਂ ਅੱਲਾ ਮਾਫੀ ਤੇ ਸਾਡੇ ਚ ਨਹੀਂ ਹੈ ਔਰ ਪਾਏ ਨੇ ਤੁਸੀਂ ਇੰਜ ਹੀ ਵਾ ਜਿਸ ਤਰ੍ਹਾਂ ਨਾ ਗੋਡੇ ਤੇ ਮੱਥਾ ਪੱਟੀ ਲਾਈ ਹੁੰਦੀ ਹੈ ਇਹ ਵੀ ਵੇਖ ਲਓ ਹੁਣ ਤੁਹਾਡੀ ਮਰਜ਼ੀ ਹੈ ਮੈਂ ਕਹੀ ਜਾ ਰਿਹਾ ਕਿ ਅਸੀਂ ਔਰਜ਼ਾਦ ਦੀ ਇੱਜ਼ਤ ਕਰਦੇ ਹਾਂ ਤੁਸੀਂ ਜ਼ਲੀ ਕੋਈ ਨਹੀਂ ਫੇਰ ਵੀ ਭਾਏ ਤੁਸੀਂ ਇੰਜ ਵਾ ਜਿਸ ਤਰ੍ਹਾਂ ਨਾ ਬਾਲਾਂ ਨੂੰ ਕੜੀ ਲਾ ਕੇ ਰੰਗ ਕੀਤਾ ਹੁੰਦਾ ਚਲੋ ਇਹ ਵੀ ਠੀਕ ਹੈ ਬਾਜੀ ਬਸ ਕੀ ਤੁਸੀਂ ਔਰਜ਼ ਫੈਸਲਾਬਾਦ ਦੀ ਹੋ ਬੋਲੋ ਤੇ ਸਹੀ ਤੁਸੀਂ ਇਹੀ ਕਹੀਏ ਜਾਂਦੇ ਠੀਕ ਆ ਬਾਜੂ ਠੀਕ ਆ ਤੁਸੀਂ ਔਰਤ ਆਜ਼ਾਦ ਹੁਣ ਅਸੀਂ ਔਰਤ ਨੂੰ ਕੀ ਬੰਦਾ ਬਾਜੀ ਬਾਕੀ ਕਹਿੰਦੇ ਕਿਉਂ ਨਹੀਂ ਮੈਂ ਡਰ ਗਿਆ ਵੀਰਾ ਕੋਲ ਨਹੀਂ ਡਰਨ ਵਾਲੀ ਗੱਲ ਨਹੀਂ ਭੈਣ ਔਰਤ ਆਜ਼ਾਦ ਦਾ ਕਰਕੇ ਬਾਕੀ ਤੁਸੀਂ ਇੰਜ ਹੀ ਹੋ ਜਿਵੇਂ ਗੂੰਗੀ ਚਿੜੀ ਹੁੰਦੀ ਤੁਸੀਂ ਵੀ ਇੰਜ ਹੋ ਵੱਡੇ ਭਰਾ ਦੇ ਘਰ ਰੁਕਾਵਟ ਪੈਦਾ ਹੋਈ ਹੁੰਦੀ ਹੈ ਨਹੀਂ ਜੀ ਅੱਛਾ ਨਹੀਂ ਲੱਗਦਾ ਬੰਦਾ ਬਾਜੀ ਮੰਗਣੀ ਟੁੱਟ ਕੇ ਪੈਰ ਤੇ ਵੱਜੀ ਹੁੰਦੀ ਬਾਜੀ ਕੁਛ ਹੋਰ ਤੁਸੀਂ ਕਹਿਣਾ ਚਾਹੁੰਦੇ ਹੋ ਜੁਗਤ ਮੈਂ ਉਹੀ ਕਹਿ ਰਿਹਾ ਕਿ ਮਾੜੀ ਗੱਲ ਲੱਗਦਾ ਔਰਤ ਨੂੰ ਬੰਦਾ ਕਰਦਾ ਬਾਕੀ ਤੁਸੀਂ ਇੰਜ ਸਾਗ ਨਾਲ ਪੀਜ਼ਾ ਖਾਧਾ ਹੁੰਦਾ ਮੈਂ ਜਿੱਦੀ ਲੱਗਦੀ ਹਾਂ ਭੈਣ ਵੀ ਕਹਿਤਾ ਅਤੇ ਜੁਗਤ ਵੀ ਮੈਂ ਉਹੀ ਸ਼ਸ਼ੂ ਪੰਚ ਪਿਆ ਵਾਂ ਮੈਂ ਕੀ ਕਰਾਂ ਮੈਂ ਕੀ ਕਰਾਂ ਸਾਡਾ ਦਿੰਦਾ ਨਹੀਂ ਪਿਆ ਮੈਨੂੰ ਇਜਾਜ਼ਤ ਨਹੀਂ ਅੰਦਰ ਦੇ ਰਿਹਾ ਵੀ ਕੀ ਸੂਈ ਗੈਸ ਵਾਲੀ ਬਿੱਲੀ ਹੁੰਦੀ ਬੰਦਾ ਇਸ ਤਰ੍ਹਾਂ ਸੀ ਤੁਸੀਂ ਵੀ ਇੰਜ ਵਾ ਡੱਡੂ ਨੂੰ ਠੁੱਡਾ ਮਾਰ ਕੇ ਪੁੱਠਾ ਕੀਤਾ ਹੁੰਦਾ ਵੇਖ ਲਓ ਨਾ ਹੁਣ ਤੁਸੀਂ ਉਹੀ ਗੱਲ ਕਰ ਰਹੇ ਜੇ ਮਤਲਬ ਮੇਰਾ ਅੰਦਰ ਭਾਵੇਂ ਨਹੀਂ ਮੰਨ ਰਿਹਾ ਬਾਕੀ ਤੁਸੀਂ ਇੰਜ ਹੋ ਜਿਵੇਂ ਵੱਡੇ ਟਾਇਰਾਂ ਵਾਲੇ ਬੂਟ ਹੁੰਦੇ ਤੁਸੀਂ ਇੰਜ ਵੋ ਜਿਸ ਤਰ੍ਹਾਂ ਨਾ ਅੱਡੀ ਵਾਲੇ ਜੋਗਰ ਹੁੰਦੇ ਨੇ ਅੱਛੀ ਗੱਲ ਬਾਜੀ ਵੀ ਅੱਛੀ ਗੱਲ ਕਰੀ ਜਾ ਰਹੇ ਮੈਂ ਨਾ ਕੁੜੀਆਂ ਵਾਲੀ ਮਤਲਬ ਜੁਗਤਾ ਮਾਰ ਰਹੀ ਆ ਨਾ ਦੇਖੋ ਹਰ ਚੀਜ਼ ਆ ਰਹੀ ਕੁੜੀਆਂ ਵਾਲੀ ਵਿੱਚ ਬਿਲਕੁਲ ਐਸਾ ਹੀ ਆ ਰਿਹਾ ਬਾਜੀ ਤੇ ਮੈਂ ਜੁਗਤਾ ਵੀ ਬੜੀਆਂ ਯਾਦ ਕੀਤੀਆਂ ਸਾਰਾ ਦਿਨ ਲਾ ਤੁਸੀਂ ਮਾਰ ਲਓ ਜੁਗਤਾ ਮੈਨੂੰ ਉਹਦੀ ਪ੍ਰੋਬਲਮ ਨਹੀਂ ਬਾਕੀ ਮੈਂ ਜੁਗਤ ਮਾਰਦਾ ਅੱਛਾ ਨਹੀਂ ਲੱਗਦਾ ਔਰਤ ਆਜ਼ਾਦ ਨੂੰ ਤੁਸੀਂ ਇੰਜ ਹੋ ਪਰਾਂਦੇ ਨਾਲ ਗਾਟੀ ਪਾਈ ਹੁੰਦੀ ਹੈ ਪੈ ਸਕਦੀ ਗਾਟੀ ਪਰਾਂਦੇ ਨਾਲ ਮਤਲਬ ਅੱਛੀ ਗੱਲ ਕਰਦੇ ਹੋ ਤੁਸੀਂ ਪੈ ਸਕਦੀ ਚਲੋ ਬਹੁਤ ਹੋ ਗਿਆ ਮੈਂ ਕਹਿੰਦੀ ਹਾਂ ਤੁਹਾਡਾ ਮੈਂ ਤੁਹਾਡੇ ਤੇ ਤਰਸ ਖਾ ਲੈਂਦੀ ਹਾਂ ਸਵਾਲਾਂ ਦੇ ਜਵਾਬ ਦਿਓ ਮੈਨੂੰ ਤੁਹਾਡੇ ਸਾਹਮਣੇ ਤਿੰਨ ਖੋਤੇ ਖਲੋਤੇ ਨੇ ਨਾ ਨਾ ਖਲੋਤੇ ਨਹੀਂ ਸੱਚੀ ਮੁੱਚੀ ਵੇਖਣ ਲੱਗ ਗਏ ਤੁਸੀਂ ਸਵਾਲ ਮੈਂ ਕਰ ਰਹੀ ਅਤੇ ਉਹਨਾਂ ਵਿੱਚੋਂ ਸਮਝਦਾਰ ਕਿਹੜਾ ਹੈ ਤੁਹਾਨੂੰ ਕਿੰਝ ਪਤਾ ਚੱਲੇਗਾ ਦੱਸਣਾ ਵਾ ਤੁਸੀਂ ਕਿਹੜਾ ਸਮਝਦਾਰ ਹੈ ਤਿੰਨ ਖੋਤੇ ਉਹਨਾਂ 'ਚੋਂ ਕਿਹੜਾ ਸਮਝਦਾਰ ਉਹਨਾਂ 'ਚੋਂ ਕੋਈ ਫੀਮੇਲ ਖੋਤਾ ਵੀ ਹੈ ਜੀ ਨਹੀਂ ਫੀਮੇਲ ਨਹੀਂ ਆ ਮੇਲ ਹੀ ਆ ਸਾਰੇ ਖੋਤੇ ਖੋਤੀ ਦਾ ਨਹੀਂ ਮੈਂ ਕਿਹਾ ਕਿਉਂਕਿ ਹੋ ਸਕਦਾ ਨਾ ਮੈਂ ਕਿਹਾ ਕੋਈ ਜਿਹਨੇ ਜ਼ਿਆਦਾ ਅਕਲ ਵਾਲਾ ਉਹ ਫਿਰ ਫੀਮੇਲ ਹੀ ਹੋਏਗਾ ਕਿਉਂਕਿ ਦੂਸਰਿਆਂ ਨੂੰ ਤਾਂ ਉਹਨੇ ਨੇੜੇ ਨਹੀਂ ਆਉਣ ਦੇਣਾ ਨਹੀਂ ਖੋਤੇ ਹੀ ਆ ਬਦਕਿਸਮਤੀ ਨਾਲ ਆਏ ਹਾਏ ਨਹੀਂ ਭਾਜੀ ਮੇਰੇ ਨਹੀਂ ਸਮਝ ਆ ਰਹੀ ਤਿੰਨ ਖੋਤੇ ਜਿਹੜੇ ਆ ਗਏ ਉੱਥੇ ਤਾਂ ਸਮਝਦਾਰੀ ਕਿੱਥੋਂ ਆ ਗਈ ਮੈਂ ਨਹੀਂ ਹੀ ਗਏ ਰਾ ਜਵਾਬ ਹੀ ਗਏ ਸਮਝਦਾਰ ਵੀ ਗਏ ਸਵਾਲ ਤੇ ਨਹੀਂ ਜਵਾਬ ਤੇ ਨਹੀਂ ਇਹਦਾ ਆਉਂਦਾ ਬਾਕੀ ਤੁਸੀਂ ਇੰਜੋ ਜਿਵੇਂ ਗੂੰਗੇ ਤੇ ਚਾਹ ਰੁੜੀ ਹੁੰਦੀ ਭਾਵੇਂ ਤੁਸੀਂ ਵੀ ਇੰਜੋ ਜਿਸ ਤਰ੍ਹਾਂ ਬੈਰੀ ਜਹਾਜ਼ ਵਿੱਚ ਬਰਾਤ ਆਈ ਹੁੰਦੀ ਹੈ ਸਵਾਲ ਕਰ ਰਹੇ ਸੋ ਮੇਰੇ ਖਿਆਲ 'ਚ ਤੁਸੀਂ ਤੁਸੀਂ ਸ਼ੁਰੂ ਕੀਤੇ ਨਹੀਂ ਜੁਗਤਾ ਤੁਸੀਂ ਤਾਂ ਸਵਾਲ ਤੇ ਰਵੋ ਨਾ ਮੈਂ ਅੱਗੋਂ ਆਪਣਾ ਕਰ ਰਿਹਾ ਅੰਦਰ ਮੇਰਾ ਇਜਾਜ਼ਤ ਦੇ ਰਿਹਾ ਆਸਤਾ ਆਸਤਾ ਮੈਨੂੰ ਮੇਰਾ ਅੰਦਰ ਮੈਨੂੰ ਰੋਕ ਨਹੀਂ ਨਾ ਰਿਹਾ ਤੁਸੀਂ ਵੀ ਇੰਜ ਹੋ ਜਿਸ ਤਰ੍ਹਾਂ ਕਿਸੇ ਗੁੰਗੇ ਨੂੰ ਰਿਸ਼ਤਾ ਮੰਗਣ ਵਾਸਤੇ ਭੇਜਿਆ ਹੁੰਦਾ ਤੁਸੀਂ ਠੀਕ ਕਰ ਰਹੇ ਹੋ ਸਵਾਲ ਤੁਸੀਂ ਕਰ ਰਹੇ ਹੋ ਮੈਨੂੰ ਜਵਾਬ ਦਵੋ ਨਾ ਗੁੰਗਾ ਤੁਹਾਡਾ ਕਿ ਮੇਰਾ ਜਿਹੜਾ ਮਰਜ਼ੀ ਹੈ ਜੁਗਤ ਤੇ ਮੈਂ ਮਾਰ ਦਿੱਤੀ ਅੱਛਾ ਚਲੋ ਕੋਈ ਨਹੀਂ ਅੱਛਾ ਮੈਂ ਹਾਰ ਗਿਆ ਨਹੀਂ ਜੀ ਹਾਰਨ ਨਹੀਂ ਮੈਨੂੰ ਸੋਚਣ ਦਿਓ ਖੋਤਿਆਂ ਨੂੰ ਕੋਈ ਗੱਲਬਾਤ ਕਿੰਨੇ ਕੁ ਸਾਲ ਦਵਾਂ ਤੁਹਾਨੂੰ ਸੋਚਣ ਵਾਸਤੇ ਮੈਂ ਹੁਣੇ ਬਸ ਹੁਣੇ ਤੁਹਾਨੂੰ ਦੱਸਣ ਲੱਗਾ ਵੇਖਿਓ ਖੋਤੇ ਤਿੰਨ ਖੋਤੇ ਤੁਹਾਡੀ ਸਮਝ ਖੋਤੇ ਨਹੀਂ ਆਨੇ ਖੋਤਿਆਂ ਤੋਂ ਯਾਦ ਆਇਆ ਢੁੱਡਾ ਮਾਰਨ ਵਾਲਾ ਖੋਤਾ ਹੁੰਦਾ ਜੀ ਭਾਜੀ ਮਾੜੀ ਗੱਲ ਆ ਨਹੀਂ ਅੱਛੀ ਗੱਲ ਜੁਗਤ ਅੱਛਾ ਤੁਸੀਂ ਸਵਾਲ ਕਰ ਰਹੇ ਖੋਤਾ ਨਹੀਂ ਤੁਹਾਡੀ ਸਮਝ 'ਚ ਆਉਣਾ ਅੱਜ ਤਾਂ ਖੋਤਾ ਤੁਹਾਨੂੰ ਕੁਛ ਸਮਝ ਆਉਂਦਾ ਵੀ ਹੈ ਜਾਂ ਨਹੀਂ ਮੈਂ ਅਸਲ 'ਚ ਬੈਠਾ ਸਾ ਟੈਨਸ਼ਨ 'ਚ ਉਹ ਮੇਰੀ ਹੁਣ ਆਪਣੀ ਵੀ ਟੈਨਸ਼ਨ ਚੱਲ ਰਹੀ ਨਾ ਮੇਰੇ ਦਿਮਾਗ ਦੇ ਵਿੱਚ ਪਾਇਨ ਅਗਰ ਇਜਾਜ਼ਤ ਹੋਵੇ ਜਾਂਦੀ ਵਾਰੀ ਦੇ ਇੱਕ ਜੁਗਤ ਮਾਰ ਦਵਾਂ ਭੈਣ ਅੱਗੇ ਵੀ ਸਾਰੀਆਂ ਉਂਜੀ ਮਾਰੀਆਂ ਇਜਾਜ਼ਤ ਤੋਂ ਕਿਹੜਾ ਇਜਾਜ਼ਤ ਲੈ ਕੇ ਮਾਰੀਆਂ ਇਹ ਵੀ ਮਾਰ ਲਓ ਭਾਵੇਂ ਤੁਸੀਂ ਇੰਜ ਹੁੰਦੇ ਸਭ 12 ਸਾਲਾਂ ਦੀ ਸੱਸ ਹੁੰਦੀ ਸਹੀ ਹੋ ਸਕਦੀ ਹੋਣੀ ਚਾਹੀਦੀ ਚਲੋ ਜੀ ਵਧੀਆ ਹੋ ਗਿਆ ਜੀ ਨਾਜ਼ਰੀਨ ਅੱਜ ਮੈਂ ਫੈਸਲਾਬਾਦ ਦੇ ਵਿੱਚ ਮੌਜੂਦ ਸੀ ਮੈਂ ਫੈਸਲਾਬਾਦ ਆਈ ਸੀ ਸਪੈਸ਼ਲੀ ਪ੍ਰੋਗਰਾਮ ਕਰਨ ਕਿਉਂਕਿ ਬਹੁਤ ਸਾਰੇ ਲੋਕਾਂ ਨੇ ਮੈਨੂੰ ਆਖਿਆ ਸੀ ਇੱਥੇ ਆ ਕੇ ਪ੍ਰੋਗਰਾਮ ਕਰੋ ਮੈਨੂੰ ਬੜਾ ਮਜ਼ਾ ਆਇਆ ਮੈਂ ਲੋਕਾਂ ਨਾਲ ਬੜੇ ਸਵਾਲ ਜਵਾਬ ਕੀਤੇ ਅਤੇ ਜੁਗਤਾਂ ਵੀ ਮੈਂ ਮਾਰੀਆਂ ਆਪਣੇ ਪ੍ਰੋਗਰਾਮ ਦੇ ਵਿੱਚ ਅਤੇ ਨਾਜ਼ਰੀਨ ਮੈਨੂੰ ਬੜਾ ਹੀ ਅੱਛਾ ਲੱਗਿਆ ਖੁਸ਼ੀ ਹੋਈ ਕਿ ਤੁਸੀਂ ਮੇਰੇ ਚੈਨਲ ਨੂੰ ਮੈਨੂੰ ਇੰਨਾ ਪਿਆਰ ਦਿੱਤਾ ਇੰਨੇ ਸਬਸਕ੍ਰਾਈਬਰ ਮੇਰੇ ਵੱਧ ਗਏ ਲਾਈਕ ਕੀਤਾ ਪ੍ਰੋਗਰਾਮ ਨੂੰ ਇੰਝ ਹੀ ਮੇਰਾ ਪ੍ਰੋਗਰਾਮ ਲਾਈਕ ਕਰਦੇ ਰਹੀਓ ਨਾਜ਼ਰੀਨ ਇੱਕ ਹੋਰ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਸੀ ਇੱਕ ਪੈਗਾਮ ਦੇਣਾ ਚਾਹੁੰਦੀ ਸੀ ਕਿ ਇੱਕ ਪ੍ਰੋਗਰਾਮ ਦੇ ਵਿੱਚ ਇੱਕ ਭਾਈ ਨੇ ਨਾਤ ਪੜ੍ਹੀ ਸੀ ਅਤੇ ਮੈਂ ਸਿਰ 'ਤੇ ਦੁਪੱਟਾ ਨਹੀਂ ਲੈ ਪਾਈ ਕਿਉਂਕਿ ਉਹ ਦੁਪੱਟਾ ਉਸ ਕੱਪੜੇ ਦਾ ਸੀ ਕਿ ਮੈਂ ਇੱਕ ਹੱਥ ਨਾਲ ਕੈਰੀ ਨਹੀਂ ਸੀ ਕਰ ਸਕਦੀ ਉਹਦੇ ਵਾਸਤੇ ਮਾਜ਼ਰਤ ਮੈਨੂੰ ਸੋਇਆ ਬਾਅਦ 'ਚੋਂ ਵੇਖ ਕੇ ਵੀ ਤੁਸੀਂ ਕਮੈਂਟਸ ਵੀ ਕੀਤੇ ਅੱਛੇ ਅੱਛੇ ਕਮੈਂਟਸ ਕਰਿਆ ਕਰੋ ਅਤੇ ਹੁਣ ਤਾਂ ਮੈਂ ਸਿਰ 'ਤੇ ਦੁਪੱਟਾ
ਕੇ ਰੱਖਾਂਗੀ ਤੇ ਨਾਲ ਮੈਨੂੰ ਦੱਸਿਓ ਮੈਂ ਘੈਂਟ ਲੱਗਦੀ ਕਿ ਨਹੀਂ ਚੁੰਨੀ ਦੇ ਵਿੱਚ। ਨਾਜ਼ਰੀਨ ਮੇਰਾ ਚੈਨਲ ਲਾਈਕ ਤੇ ਸਬਸਕ੍ਰਾਈਬ ਨਾ ਭੁੱਲਣਾ। ਸ਼ੁਕਰੀਆ।